मंगो दुआ के शाला इंजदा नसीब होवे। मंगो दुआ के शाला इंजदा नसीब होवे। जद आवे मौत मैनू, जद आवे मौत मैनू, सोना करीब होवे। मंगो दुआ के शाला इंजदा नसीब होवे। जिस वेले विच कबर दे सोना कदम टिकावे, जिस वेले विच कबर दे सोना कदम टिकावे। ते कदमा रहमान रहीम। अस्सलाम वालेकुम दोस्तों और बुजुर्गों, बुजुर्गों तारे सामने एक वीडियो लैके तो हाजिर हैं जी कि बहुत ही अच्छी और बहुत ही जबरदस्त और कम अज कम जनाब और ये हकीकत गल है कि 100 साल जरा नुस्खा किया जाता है ना, और हकीकत गल है कि ये वाकया ही 100 साल ये नुस्खा है, 100 साल तो ज़्यादा ही है, क्योंकि इस वक्त मेरी एज जी है वो तकरीबन 47 साल की है, और ये नुस्खा जरा ये मेरे वालद साहब के हाथों का मेरे पैदा होने तो पहले का बनाते आ रहे हैं। तो मेरे वालद साहब ने तकरीबन 102 साल की एज पाई है। तो ये जनाब जो नुस्खा तेरे सामने पेश किया जाता है, ये सकबीनज नुस्खा है, सकबीनज, और बहुत कमाल का नुस्खा है। ये तेरे सामने ये 7 चीज़ा ने, 1, 2, 3, 4, 5, 6, 7 7 आइटम का मरकब है जरा शुरू तो बनाते आ रहे हैं, और अच्छा और बड़ा ज़बरदस्त इसका रिजल्ट है। अगर इस दे नाल कोई होर भी चीज़ इस्तेमाल की जाए तो वो कर लेनी चाहिए, बेहतर होंगी है, क्योंकि हर इंसान की हर बंदे की तबीयत एक जैसी नहीं होंगी, इस वजह तो फिर कि तबीयत के लिहाज के नाल अगर होर चीज़ की भी नाल जरूरत हो तो वह करनी पैंती है। और इस तो अलावा तुसी देख रहे हो कि यह 7 चीज़ा ने, और 7 चीज़ों का तुहानू मैं अलग अलग इन नाँ दसना कि ये केड़ी केड़ी चीज़ है। ए देख रहे हो तुसी ए गारी कून है, गारी कून, गारी कून का यह भी है कि गारी कून नू तुसी ना बाकी चीज़ा सा बल्कि हर चीज़ को अलग अलग कुटना है, बारीक करना है, पाउडर बनाना है। पहले नंबर पर अगारी कौन है, और ये बहुत ही ज़बरदस्त मरकब है, यानी कि इसकी जिनी को तारीफ की जाए उन्नी थोड़ी है। और दूसरे नंबर पर तुम देख रहे हो ये सकमोनिया है, और सकमोनिया 1 नंबर किस्म का लैके आना है, जदों भी अगर तुम लियाओ तो वह 1 नंबर लैके आना है, क्योंकि अक्सर बाज़ार के चीज़ा 2 नंबर मिल दया ने, तो जो 2 नंबर चीज़ा हो तो जाहिर है दोस्तों फिर तुम्हें पता है कि उसका रिजल्ट भी नहीं होएगा, वो फायदा भी नहीं देगी। ए सकमोनिया, सकमोनिया जरा ना वो पेड़ के निज़ाम वास्ते बहुत ज़बरदस्त चीज़ है, तो ये इस दे नाल जी ना कब्ज़ का निज़ाम भी बेहतर हो जाता है। और अगे तीसरे नंबर पर जनाब है एलवा, एलवा है, ये कब्ज़ कुशा भी होंगे, और इस दे नाल बड़ा बेहतरीन ये मरकब है,
ਜਿਹੜਾ ਤੁਹਾਨੂੰ ਸਾਹਮਣੇ ਸਾਰਾ ਦਿਖਾਇਆ ਜਾ ਰਿਹਾ ਹੈ। ਔਰ ਇਹ ਇਸ ਤੋਂ ਅਗਲੀ ਜਿਹੜੀ ਹੈ ਉਹ ਚੀਜ਼ ਉਹ ਤੁਹਾਨੂੰ ਮੈਂ ਦਿਖਾਉਣਾ ਕਿ ਇਹ ਤੁਰਬਤ ਸਫੈਦ ਹੈ। ਦੇਖੋ ਅੱਲਾਹ ਤਾਲਾ ਦੀ ਇਹ ਸ਼ਾਨ ਹੈ ਕਿ ਹੈ ਤਾਂ ਜੜੀ ਬੂਟੀਆਂ ਹੀ ਨੇ ਸਾਰੀਆਂ, ਕੋਈ ਜਿਹੜੀ ਹੈ ਉਹ ਦਰਖਤ ਦੀ ਗੂੰਦ ਹੈ, ਕੋਈ ਉਹਦਾ ਤਨਾ ਹੈ, ਕੋਈ ਉਹਦੀ ਲੱਕੜੀ ਹੈ, ਠੀਕ ਹੈ ਨਾ ਜੀ, ਕੋਈ ਉਹਦਾ ਰੁੱਬ ਹੈ, ਲੁਆਬ ਹੈ। ਔਰ ਇਹ ਜਨਾਬ ਇਹ ਇਸ ਨੂੰ ਤਿਰਵੀ ਵੀ ਕਿਹਾ ਜਾਂਦਾ ਹੈ ਔਰ ਇਹ ਤੁਰਬਤ ਸਫੈਦ ਵੀ ਇਹਨੂੰ ਕਿਹਾ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਦਾ ਅਲੱਹਦਾ ਅਲੱਹਦਾ ਅਸੀਂ ਪਾਊਡਰ ਬਣਾਵਾਂਗੇ, ਉਹ ਤੁਹਾਨੂੰ ਦੱਸਦੇ ਹਾਂ। ਅਗਰ ਇਹਨਾਂ ਨੂੰ ਇਕੱਠੀਆਂ ਵੀ ਕੁੱਟ ਕੇ ਬਣਾਇਆ ਜਾਵੇ ਤਾਂ ਕੋਈ ਮਸਲਾ ਨਹੀਂ। ਅਗਲੀ ਆਈਟਮ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਇਹ ਰਿਓਂਦ ਚੀਨੀ ਹੈ। ਦੇਖੋ ਇਹ ਕੈਸੀ ਲੱਕੜ ਹੈ, ਦੇਖਣ ਨੂੰ ਬੜੀ ਅਜੀਬ ਜਿਹੀ ਲੱਗਦੀ ਹੈ ਔਰ ਇਹ ਲੱਕੜੀ ਜਿਹੜੀ ਹੈ ਬਿਲਕੁਲ ਪਾਊਡਰ ਬਣ ਜਾਂਦੀ ਹੈ, ਬਲਕਿ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਪਾਊਡਰ ਬਣ ਜਾਂਦੀਆਂ ਨੇ। ਔਰ ਚਾਹੀਦਾ ਹੈ ਕਿ ਇਹ ਸਾਨੂੰ ਅਲੱਹਦਾ ਅਲੱਹਦਾ ਜਿਹੜੀ ਨਾ ਉਹ ਮੱਟੀ ਦੀ ਦੌਰੀ ਦੇ ਵਿੱਚ ਇਹਨੂੰ ਬਾਰੀਕ ਕਰਨਾ ਚਾਹੀਦਾ। ਅਗਰ ਮੱਟੀ ਦੀ ਦੌਰੀ ਨਾ ਮਿਲ ਸਕੇ ਤਾਂ ਫਿਰ ਲੋਹੇ ਦਾ ਚਿੱਟੂ ਜਿਹੜਾ ਉਸਦੇ ਅੰਦਰ ਵੀ ਇਸਨੂੰ ਬਾਰੀਕ ਕਰਨਾ ਜਿਹੜਾ ਉਹ ਬਿਹਤਰ ਹੈ। ਇਹ ਰਿਓਂਦ ਚੀਨੀ ਹੈ, ਰਿਓਂਦ ਚੀਨੀ ਤੋਂ ਅੱਗੇ ਜਨਾਬ ਇਹ ਅਗਲੀ ਆਈਟਮ ਹੈਗੀ ਹੈ ਪੈਂਸੀਆ। ਇਹ ਪੈਂਸੀਆ ਇਹ ਵੀ ਬਹੁਤ ਜ਼ਬਰਦਸਤ ਬੜੀ ਅੱਛੀ ਚੀਜ਼ ਹੈ। ਔਰ ਪੈਂਸੀਏ ਨੂੰ ਸਭ ਤੋਂ ਐਂਡ 'ਤੇ ਜਿਹੜਾ ਨਾ ਉਹ ਕੁੱਟਣਾ ਹੈ ਕਿਉਂਕਿ ਇਹਦਾ ਪਾਊਡਰ ਨਹੀਂ ਬਣਦਾ, ਬਾਕੀ ਤਕਰੀਬਨ ਸਾਰੀਆਂ ਚੀਜ਼ਾਂ ਦਾ ਪਾਊਡਰ ਬਣ ਜਾਂਦਾ, ਇਸ ਦਾ ਪਾਊਡਰ ਨਹੀਂ ਬਣਦਾ। ਸਭ ਤੋਂ ਐਂਡ ਵਾਲੀ ਚੀਜ਼ ਤੁਹਾਨੂੰ ਦਿਖਾਈ ਜਾਂਦੀ ਦਿਖਾ ਰਹੇ ਹਾਂ ਇਹ ਗੂੰਦ ਕੁੰਦਰ ਹੈ, ਕੁੰਦਰ ਦੀ ਗੂੰਦ ਹੈ। ਆ ਗੂੰਦ ਕੁੰਦਰ ਤੋਂ ਬਾਅਦ ਜਨਾਬ ਇਹ ਸਾਰਾ ਨੁਕਤਾ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਕਿ ਹੁਣ ਅਸੀਂ ਇਹਨੂੰ ਅਲੱਹਦਾ ਅਲੱਹਦਾ ਬਰੀਕ ਕਰਾਂਗੇ। ਹਾਂਜੀ, ਹੁਣ ਅਸੀਂ ਇਹ ਆਈਟਮ ਜਿਹੜੀ ਨਾ ਇਹ ਤੁਹਾਡੇ ਸਾਹਮਣੇ ਇਹਨੂੰ ਕੁੱਟਣ ਲੱਗੇ ਹਾਂ, ਕੁੱਟ ਕੇ ਬਰੀਕ ਕਰਨੇ ਹਾਂ। ਹਾਂਜੀ, ਇਹ ਦੂਸਰੀ ਆਈਟਮ ਹੁਣ ਹਾਂਜੀ ਇਸ ਤੋਂ ਅਗਲੀ ਆਈਟਮ ਹੈਗੀ ਹੈ ਤੁਰਬ ਸਫੈਦ ਤਿਰਵੀ। ਹਾਂਜੀ ਇਸ ਤੋਂ ਅੱਗੇ ਜਨਾਬ ਆਈਟਮ ਜਿਹੜੀ ਅਸੀਂ ਉਹ ਸ਼ਾਮਿਲ ਕਰਨ ਲੱਗੇ ਹਾਂ ਜਿਹੜੀ ਬੂਟੀ ਦਾ ਗੂੰਦ ਹੈਗਾ ਹੈ ਕੁੰਦਰ, ਗੂੰਦ ਕੁੰਦਰ। ਹਾਂਜੀ ਇਸ ਤੋਂ ਅੱਗੇ ਜਨਾਬ ਅਗਲੀ ਜਿਹੜੀ ਅਸੀਂ ਆਈਟਮ ਸ਼ਾਮਿਲ ਕਰਨੇ ਹਾਂ ਉਹ ਹੈ ਗਾਰੀ ਕੂਨ। ਹਾਂਜੀ ਇਹ ਜਿਹੜੀ ਛੇ ਨੰਬਰ 'ਤੇ ਆ ਉਹ ਹੈ ਸਕਮੋਨੀਆ। ਇਹ ਸਕਮੋਨੀਆ ਅਸੀਂ ਅੰਦਰ ਸ਼ਾਮਿਲ ਕਰਨੇ ਹਾਂ। ਹਾਂਜੀ ਇਹ ਸੱਤਵੇਂ ਨੰਬਰ 'ਤੇ ਆਖਰੀ ਆਈਟਮ ਇਹ ਹੈ ਪੈਂਸੀਆ। ਇਹਨੂੰ ਅਸੀਂ ਇਹ ਚੱਟੂ ਵਿੱਚ ਕਾਬੂ ਨਹੀਂ ਆਉਣੀ, ਲਿਆਦਾ ਇਹਨੂੰ ਦੂਸਰੀ ਦੌਰੀ ਦੇ ਵਿੱਚ ਜਾਂਦਾ ਨਾ ਉਹ ਸ਼ਾਮਿਲ ਕਰਨੇ ਆ ਜੀ। ਇਹਨੂੰ ਹੁਣ ਇਹ ਜਿਹੜਾ ਪੈਂਸੀ ਹੈ ਪੈਂਸੀ ਇਹਨੂੰ ਇਸ ਦੇ ਅੰਦਰ ਪਾਉਣੇ ਆ, ਇਸ ਦੇ ਦੀ ਰਗੜਾਈ ਕਰਾਂਗੇ। ਹਾਂਜੀ ਕਾਫੀ ਜ਼ਿਆਦਾ ਇਹਨੂੰ ਕੁੱਟਿਆ ਅਸੀਂ, ਕਾਫੀ ਜ਼ਿਆਦਾ ਕੁੱਟਣ ਤੋਂ ਬਾਅਦ ਹੁਣ ਅਸੀਂ ਇਹਦੇ ਅੰਦਰ ਜਿਹੜਾ ਨਾ ਇਹ
ਕੁਆਰ ਗੰਦਲ ਦਾ ਜਿਹੜਾ ਗੁੱਦਾ ਉਹ ਸ਼ਾਮਿਲ ਕਰਨੇ ਆ। ਕੁਆਰ ਗੰਦਲ ਦੇ ਗੁੱਦੇ ਨਾਲ ਜਿਹੜਾ ਨਾ ਉਹ ਹੋਰ ਜ਼ਿਆਦਾ ਔਰ ਬਿਹਤਰ ਫਾਇਦਾ ਹੋਏਗਾ। ਹਾਂਜੀ ਆ ਇੱਕ ਫਲੀ ਦਾ ਅਸੀਂ ਗੁੱਦਾ ਨਿਕਾਲਿਆ ਅਤੇ ਉਹ ਇਹਦੇ ਅੰਦਰ ਸ਼ਾਮਿਲ ਕੀਤਾ। ਔਰ ਇਹਨੂੰ ਹੁਣ ਅੱਛੀ ਤਰ੍ਹਾਂ ਇਹਦੇ ਅੰਦਰ ਮਿਕਸ ਕਰਾਂਗੇ। ਅਜੇ ਭੈਂਖੀਆ ਇਹਦੇ ਅੰਦਰ ਸ਼ਾਮਿਲ ਕੀਤਾ ਸੀ ਨਾ, ਕਿਉਂਕਿ ਭੈਂਖੀਏ ਦੀ ਅਲੱਹਦਾ ਤਗੜਾਈ ਇਹਦੇ ਨਾਲ ਕਰਾਂਗੇ, ਭੈਂਖੀਆ ਇਹਦੇ 'ਚ ਬਿਲਕੁਲ ਮਿਕਸ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਜਿਹੜੀਆਂ ਬਾਕੀ ਚੀਜ਼ਾਂ ਨੇ ਉਹ ਅਲੱਹਦਾ ਕੁੱਟ ਕੇ ਰੱਖੀਆਂ ਨੇ, ਉਹ ਫਿਰ ਬਾਅਦ 'ਚ ਸ਼ਾਮਿਲ ਕਰਨੇ ਆ। ਕਾਫੀ ਦੇਰ ਹੋ ਗਈ ਹੈ ਇਹਨੂੰ ਜਿਹੜੀ ਭੈਂਖੀਆਂ ਨੂੰ ਤੋ ਐਲੋਵੇਰਾ ਦਾ ਗੁੱਦਾ ਜਿਹੜਾ ਨਾ ਇਹਨੂੰ ਮਿਕਸ ਕਰਦੇ ਨੂੰ ਸਾਨੂੰ ਕਾਫੀ ਦੇਰ ਹੋ ਗਈ ਹੈ, ਲਿਹਾਜ਼ਾ ਹੈ ਕਿ ਕਾਫੀ ਹੱਦ ਤੱਕ ਬਿਹਤਰ ਹੋ ਗਿਆ। ਇਹਨੂੰ ਥੋੜ੍ਹੀ ਦੇਰ ਅਜੇ ਹੋਰ ਅੱਛੀ ਤਰ੍ਹਾਂ ਇਹਨੂੰ ਮਿਕਸ ਕਰਕੇ ਅਤੇ ਇਸ ਤੋਂ ਬਾਅਦ ਇਹਦੇ 'ਚ ਅਗਲੀਆਂ ਆਈਟਮਾਂ ਜਿਹੜੀਆਂ ਨੇ ਉਹ ਸ਼ਾਮਿਲ ਕਰਾਂਗੇ। ਹਾਂਜੀ ਹੁਣ ਇਹਦੇ ਅੰਦਰ ਨਾਲ ਥੋੜ੍ਹਾ ਜਿਹਾ ਅਰਕੇ ਗਾਉਸਬਨ ਜਿਹੜਾ ਨਾ ਉਹ ਸ਼ਾਮਿਲ ਕਰਨੇ ਆ। ਅਰਕੇ ਗਾਉਸਬਨ ਸ਼ਾਮਿਲ ਕੀਤਾ, ਸਾਨੂੰ ਇਹਨੂੰ ਮਜ਼ੀਦ ਹੋਰ ਥੋੜ੍ਹੀ ਦੇਰ ਰਗੜਾਈ ਕਰਾਂਗੇ ਤਾਂ ਕਿ ਅੱਛੀ ਤਰ੍ਹਾਂ ਜਿਹੜਾ ਨਾ ਉਹ ਨਰਮ ਹੋ ਜਾਏ ਔਰ ਯੱਕ ਜਾਨ ਹੋ ਜਾਏ। ਹਾਂਜੀ ਕਾਫੀ ਦੇਰ ਰਗੜਨ ਤੋਂ ਬਾਅਦ ਕਾਫੀ ਬਿਹਤਰ ਹੋ ਗਿਆ। ਹੁਣ ਅਸੀਂ ਇਹਦੇ ਅੰਦਰ ਸ਼ਾਮਿਲ ਕਰਨੇ ਆ ਇਹ ਗਾਰੀਕੂਨ ਜਿਹੜਾ ਲਹਿਦਾ ਪੀਸਿਆ ਹੋਇਆ ਸੀ, ਕਿਉਂਕਿ ਇਹਨੂੰ ਅਗਰ ਜੜੀ ਬੂਟੀਆਂ ਦੇ ਮਰੱਕਬ ਦੇ ਨਾਲ ਇਹਨੂੰ ਪੀਸਣੇ ਆ ਤਾਂ ਇਹ ਫਿਰ ਦੂਸਰਿਆਂ ਨੂੰ ਵੀ ਸਹੀ ਬਰੀਕ ਨਹੀਂ ਹੋਣ ਦਿੰਦਾ, ਇਸ ਵਜ੍ਹਾ ਤੋਂ ਇਹਨੂੰ ਅਲੱਹਦਾ ਪੀਸ ਕੇ ਅਤੇ ਇਹਨੂੰ ਸ਼ਾਮਿਲ ਕੀਤਾ। ਗਾਰੀਕੂਨ ਸ਼ਾਮਿਲ ਕੀਤਾ ਗਿਆ, ਗਾਰੀਕੂਨ ਤੋਂ ਬਾਅਦ ਬਾਕੀ ਸਾਰੀਆਂ ਜੜੀ ਬੂਟੀਆਂ ਜਿਹੜੀਆਂ ਅਸੀਂ ਉਹ ਪੀਸ ਕੇ ਰੱਖੀਆਂ ਨੇ ਜਿਹੜੀਆਂ ਕਿ ਤੁਹਾਨੂੰ ਪਹਿਲੇ ਦਿਖਾਈਆਂ ਸੀ, ਹੁਣ ਅਸੀਂ ਇਹਨਾਂ ਨੂੰ ਸ਼ਾਮਿਲ ਕਰਾਂਗੇ। ਆਸਤਾ ਆਸਤਾ ਜਿਹੜਾ ਨਾ ਇਹਨੂੰ ਅਸੀਂ ਉਹ ਸਾਰਾ ਮਿਕਸ ਕਰਾਂਗੇ। ਹਾਂਜੀ ਸਾਰੀ ਦਵਾਈਆਂ ਦੇ ਵਿੱਚ ਮਿਕਸ ਕਰ ਦਿੱਤੀ, ਹੁਣ ਕਾਫੀ ਜਿਹੜੀ ਨਾ ਇਹਨੂੰ ਕਟਾਈ ਦੀ ਜ਼ਰੂਰਤ ਹੈ ਔਰ ਜ਼ੋਰ ਜ਼ੋਰ ਦੇ ਨਾਲ ਇਹਦੀ ਕਟਾਈ ਕਰਨੀ ਤਾਂ ਕਿ ਅੱਛੀ ਤਰ੍ਹਾਂ ਸਾਰਾ ਮਿਕਸ ਹੋ ਜਾਵੇ। ਹੁਣ ਕਟਾਈ ਕਰਨੀ ਕਮ ਅਜ਼ ਕਮ ਇਹਦੀ ਇੱਕ ਘੰਟਾ ਕਟਾਈ ਕਰਨੀ। ਹਾਂਜੀ ਕਾਫੀ ਦੇਰ ਇਹਦੀ ਕਟਾਈ ਕਰਨ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਕਾਫੀ ਬਿਹਤਰ ਹੋ ਗਈ ਹੈ, ਬਹੁਤ ਬਿਹਤਰ ਹੋ ਗਈ ਇਹਦੇ ਵਿੱਚ ਜਿਹੜੀ ਉਹ ਗਾਰੀਕੂਨ ਦਾ ਜਿਹੜਾ ਸਫੈਦੀ ਨਜ਼ਰ ਆ ਰਹੀ ਸੀ ਉਹ ਕਾਫੀ ਹੱਦ ਤੱਕ ਖਤਮ ਹੋ ਗਈ ਹੈ। ਹੁਣ ਜਿਸ ਤਰ੍ਹਾਂ ਥੋੜ੍ਹੀ ਜਿਹੀ ਹਾਰਡ ਹੋ ਜਾਏਗੀ ਉਸ ਤੋਂ ਬਾਅਦ ਇਹਨੂੰ ਗੋਲੀ ਦੀ ਸ਼ਕਲ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਅਤੇ ਫਿਲਹਾਲ ਅਜੇ ਇਹਦੀ ਕੁਟਾਈ ਜਾ ਰਹੀ ਹੈ। ਹਾਂਜੀ ਇਹ ਨੁਸਖਾ ਅਸੀਂ ਕਾਫੀ ਜ਼ਿਆਦਾ ਕੁਟਾਈ ਤੋਂ ਬਾਅਦ ਜਿਹੜਾ ਨਾ ਉਹ ਇਸ ਨੂੰ ਕਲੀਅਰ ਕਰ ਲਿਆ ਕਿ ਹੁਣ ਇਹ ਗੋਲੀਆਂ ਬਣਾਉਣ ਦੇ ਜਿਹੜਾ ਨਾ ਉਹ ਹੋ ਗਿਆ ਕੰਮ, ਅਤੇ ਇਸ ਦੇ ਨਾਲ ਹੁਣ ਗੋਲੀਆਂ ਬਣਾਈਆਂ ਜਾ ਸਕਦੀਆਂ ਨੇ। ਇਹ ਗੋਲੀਆਂ ਅਸੀਂ ਬਣਾ ਰਹੇ ਹਾਂ ਇਹ ਸਕਬੀਨ ਜੋ ਨੁਸਖਾ ਹੈ ਔਰ ਇਸ ਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ, ਬਹੁਤ ਹੀ ਜ਼ਿਆਦਾ।
ਯਾਨੀ ਕਿ ਇਹ ਬਵਾਸੀਰ ਵਾਸਤੇ ਵੀ ਬੜਾ ਬਿਹਤਰੀਨ ਚੀਜ਼ ਹੈ। ਹਾਲਾਂਕਿ ਮੈਂ ਇਹਦੀ ਵੀਡੀਓ ਅਪਲੋਡ ਕਰ ਚੁੱਕੀ ਹਾਂ ਪਹਿਲੇ ਵੀ, ਅਤੇ ਇਹ ਜਨਾਬ ਖੂਨੀ ਬਵਾਸੀਰ ਵਾਸਤੇ ਵੀ ਬੜਾ ਬਿਹਤਰੀਨ ਹੈ, ਔਰ ਇਸ ਦੇ ਨਾਲ ਕਬਜ਼ ਦੀ ਜਿਹੜੀ ਇਹਨਾਂ ਮਸਲਾ ਉਹ ਵੀ ਇਸ ਦੇ ਨਾਲ ਹੱਲ ਹੋ ਜਾਂਦਾ, ਉਹ ਵੀ ਠੀਕ ਹੋ ਜਾਏਗਾ। ਔਰ ਇਸ ਤੋਂ ਇਲਾਵਾ ਇਹ ਮਿਹਦੇ ਵਾਸਤੇ ਵੀ ਬੜਾ ਬਿਹਤਰੀਨ ਸਕੂਨ ਦੀ ਚੀਜ਼ ਹੈ, ਯਾਨੀ ਕਿ ਪੇਟ ਦੇ ਨਿਜ਼ਾਮ ਵਾਸਤੇ ਹਰ ਲਿਹਾਜ਼ ਨਾਲ ਬਹੁਤ ਬਿਹਤਰ ਹੈ। ਅਤੇ ਔਰ ਇਹ ਹਕੀਕਤ ਗੱਲ ਹੈ ਕਿ ਇਹ ਮੇਰੇ ਪੈਦਾ ਹੋਣ ਤੋਂ ਪਹਿਲੇ ਮੇਰੇ ਵਾਲਦ ਸਾਹਿਬ ਵੀ ਇਹ ਨੁਸਖਾ ਜਿਹੜਾ ਨਾ ਬਣਾਉਂਦੇ ਸੀ, ਅਤੇ ਇਹ ਹਕੀਕਤ ਗੱਲ ਹੈ ਕਿ ਇਹ ਵਾਕਿਆ ਹੀ ਇਹ ਤਕਰੀਬਨ ਕੋਈ 100 ਸਾਲਾ ਇਹ ਨੁਸਖਾ ਹਕੀਕਤ ਗੱਲ ਹੈ। ਅਤੇ ਇਹ ਬਹੁਤ ਹੀ ਜ਼ਬਰਦਸਤ ਔਰ ਬਹੁਤ ਹੀ ਅੱਛੀ ਚੀਜ਼ ਹੈ, ਔਰ ਬਹੁਤ ਜ਼ਬਰਦਸਤ ਨੁਸਖਾ ਹੈਗਾ। ਇਹ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਸ਼ਾਮਿਲ ਕੀਤੀਆਂ ਨੇ, ਇਹ ਤੁਹਾਨੂੰ ਮੈਂ ਵੀਡੀਓ ਦੇ ਐਂਡ 'ਤੇ ਜਿਹੜਾ ਨਾ ਉਹ ਇਹਨਾਂ ਦੇ ਨਾਮ ਵੀ ਲਿਖ ਕੇ ਉਹ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਣਗੇ। ਅਤੇ ਉਮੀਦ ਹੈ ਕਿ ਇਨਸ਼ਾਅੱਲਾ ਇਹ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇਗੀ, ਬਲਕਿ ਜ਼ਰੂਰ ਅੱਛੀ ਲੱਗੇਗੀ, ਕਿਉਂਕਿ ਇਹ ਚੀਜ਼ ਹੀ ਇੰਨੀ ਜ਼ਿਆਦਾ ਮਿਹਨਤ ਔਰ ਇੰਨੀ ਜ਼ਿਆਦਾ ਫਾਰਮੂਲੇ ਔਰ ਇੰਨਾ ਜ਼ਬਰਦਸਤ ਚੀਜ਼ ਹੈ ਕਿ ਹੁਣ ਦੁਬਾਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਸੀ ਕਿ ਇਹਦੇ ਵਿੱਚ ਨਾਲ ਇਹਦਾ ਪ੍ਰੈਕਟੀਕਲ ਤੁਹਾਨੂੰ ਨਾਲ ਦਿਖਾਇਆ ਗਿਆ। ਅਤੇ ਇਸ ਤੋਂ ਇਲਾਵਾ ਜਨਾਬ ਇਹਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਬਲਕਿ ਸ਼ੇਅਰ ਕਰਨਾ ਸਦਕਾ ਜਾਰੀ ਹੈ, ਯਾਨੀ ਕਿ ਜ਼ਰੂਰੀ ਹੈ। ਅਤੇ ਇਹਨੂੰ ਤੁਸੀਂ ਸਾਡਾ ਚੈਨਲ ਹੈ ਹੈਲਥ ਕੇਅਰ ਜ਼ਿੰਦਗੀ ਔਰ ਹਰਬਲ ਜ਼ਿੰਦਗੀ, ਉਹਨਾਂ ਨੂੰ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰਿਓ ਤਾਂ ਕਿ ਹਰ ਜਿਹੜੀ ਨਵੀਂ ਵੀਡੀਓ ਆਉਣ ਵਾਲੀ ਹੈ ਉਹ ਤੁਹਾਨੂੰ ਬਆਸਾਨੀ ਮਿਲ ਸਕੇ। ਅਤੇ ਇਨਸ਼ਾਅੱਲਾ ਹੁਣ ਅਗਲੀ ਵੀਡੀਓ ਨਾਲ ਫਿਰ ਹਾਜ਼ਰ ਹੋਵਾਂਗੇ। ਉਨੀ ਦੇਰ ਤੱਕ ਇਜਾਜ਼ਤ, ਅੱਲਾ ਹਾਫਿਜ਼, ਅਸਲਾਮੁ ਅਲੈਕੁਮ ਵਰਹਿਮਤੁਲਾਹਿ ਵਬਰਕਾਤੁਹੁ। ਦਰਦਾਂ ਦਰਦਾਂ ਨੇ ਪਾਏ ਗੇਰੇ।